वाहिगुरु जी का खालसा, वाहिगुरु जी की फतेह। सो दो चार गल्लां करनियां थोड़े नाल, जिवें तुसी जुड़दे हो थोड़े नाल कोई दो चार गल्लां करदे आ, वहमां भरमां नूं लै के इन्हां सियासी रोटियां सेकण वालियां नूं लै के जां साडे जथेबंदियां नूं लै के आपां दो चार गल्लां जरूर करांगे। बहुत वट चढ़िया होया इन्हां नूं कि दिल्ली ऐं क्यों होगी, दिल्ली ओं क्यों होगी, दिल्ली ये क्यों हो गया, दिल्ली वो क्यों हो गया, बहुत रौला पाया जा रहा। पर असलीयत गल थोड़े तक नहीं पहुँच रही, असलीयत गल थोड़े तक नहीं पहुँच रही। नैट बंद कर दिते गए, नैट बंद करन तो बाद जो ग्राउंड दियां तस्वीरां ने वो थोड़े तक नहीं पहुँचियां। जिद्दां ही जिहड़े संघर्ष च गए हुए नौजवान पिंडां नूं जाणगे, उदां ही तुहाडे तक तस्वीरां असलीयत क्लीयर सारा करन हो जाणी आ अपने आप ही। तो असीं कोशिश करदे आ वध तों वध तुहाडे तक चंगीआं गल्लां पहुँचाउण दी। मैं कल भी लाइव होके गल कीती सीगी कि समां जिहड़ा आ उह टीका टिप्पणी आ जां दूषणबाजी लाउण दा नहीं हैगा, किते ना किते सानूं एकजुट होण दी लोड़ आ, संघर्ष खराब ना होवे इक थां होण दी लोड़ आ। कोई दीप सिद्धू नूं माड़ा बोली जांदा, कोई लखे सधाणे नूं माड़ा बोली जांदा, चाहे कुछ भी जो भी हो गया, किसी एक बंदे दे पिछे ना तां कोई इन्नी दुनिया जा सकदी आ ना कुछ हो सकदा। जो भी होया मैं किन्ने हज़ारां बंदियां दे नाल तुहाडी गल करवा सकदा जिहड़े कहणगे वी असीं किसे दे पिछे नहीं गए, असीं अपनी मर्जी नाल गए। जदों इन्हां सरकारां नूं उह क्यों नहीं दस्या जिहड़े छे छे महीनिआं तों पिछे चल रहे आ, स्ट्रगल चल रहा छे छे महीनिआं तों, लोक सड़कां ते सुत्ते आ, उह क्यों नहीं दसे? इन्हां दा नैशनल मीडिया घुमा घुमा के उही गल्लां दिखाई जांदा कि इन्हां ने ऐं करती, इन्हां ने जों करती। इन्हां गल्लां दे पिछे गल करन दी लोड़ है। मैं बेनती करदा कि अज उह कंगणा कुत्ती जनानी जिन्हें ये कहता कि ये खालिस्तानी, इन्होंने फ्लैग लाता उत्थे जाके अपने लाल किले दे उत्ते, वह अन्नी नूं ये नहीं दसता कि पंजाब दे विच एक पिंड दे विच दो दो तीन तीन गुरद्वारे ने, हरेक गुरद्वारे दे विच ये निशान साहब झूलदा और झूलदा रहूगा रहिंदी दुनिया तक जो तक इस दुनिया के उत्ते लोग वसदे आ। जिहड़ा निशान साहब जिहड़ी सिख बटालियां हुंदी आ, सिख रेजिमेंट हुंदी आ, जदों वह किते भी जांदी आ उन्हां दे ट्रकां दे उत्ते भी लगाया हुंदा, फिर इहदा मतलब कि वह खालिस्तान की फौज होगी। इहदा मतलब की हो गया? ये जिहड़ा दूषणबाजी ला के ये लोग आपदा अड्डा गड्डा चमकाउण दे चक्कर च बैठे आ, कंगणा इस गल तो जाणू है कि पंजाब की है ते पंजाब दे लोग कहे जे ने। अज जो भी ये हो रहा, जो भी ये गल्लां कीतियां जा रही इन्हां वल्लों, ये जड़े टट्टू बने हुए आ सरकार दे, ये लाइव हो के गल्लां करदे आ कि इन्हां ने फ्लैग ला दिता। जे फ्लैग लाता कोई नेरी नहीं ठाड़ती, कोई गोली नहीं चल गई उत्थे भी हाँ भी इन्हां ने जाके बंदे मारते तो उत्थे कतल करता, सर उन्हां नूं कौन पुछूगा जिन्हां ने गोलियां चलाईयां? पुलिस ने किहदी परमिशन दे नाल गोलियां चलाईयां? इहदे सवाल कौन करूगा? ये वड्डे सवाल ने, ये सवाल कौन करूगा? अज सानू इदा बोलण लई मजबूर कौन कर रहा? ये गल्लां बहुत छोटियां नहीं, बहुत वड्डियां गल्लां ने बई। ये लोग ये जिहड़े जिन्ने भी ये सरकारी टट्टू हैगे आ, ये बकवास करदे आ भी इन्हां ने खालिस्तान का झंडा लाता। खालिस्तान के झंडे के उत्ते खालिस्तान लिखिया हुंदा, ये साडे सिख पंथ की अगवाई देने वाला निशान साहब है और दिन की दुनिया तक ये अमर रहूगा, ये इस तरह लगा रहूगा खालसे का निशान। जे उत्थे झंडा लाया भी गया, निशान साहब लाया भी गया, जां साडे किसान जथेबंदियों का झंडा लाया भी गया, तो उत्थे नाल दी नाल इस नैशनल मीडिया ने वो क्यों नहीं दिखाया कि दूसरा जिहड़ा तिरंगा झंडा भी उदा ही मेनटेन है जिदा पहला लगा उस तरह लगा, उन्होंने किसी ने कोई नुकसान नहीं किया? ये कहिंदे इन्हां ने आके हुल्लड़बाजी की, जिहड़े आप तुसीं ट्रैक्टरां दे टायर पाड़े आ, जिहड़े पुलिस इन्हां दी ने इन्ना नुकसान किया, उहदी जिम्मेवारी कहदी आ? आप तुसीं भन्न तोड़ लो, आप तुसीं ये सारा कुछ कर लो, फिर जिहड़े तंद कसों तुसीं लखे सधाणे वर्गियां ते, तंद कसों तुसीं होर किसे ते, जिहड़े बंदे मोहरे हो के पंजाब तों अगवाई करदे आए ने, जिन्हां ने यूथ नूं नाल जोड़िया। मैं बेनती करूँगा चाहे कुछ भी आ,
ਅੱਜ ਇਕੱਠੇ ਹੋਣ ਦੀ ਲੋੜ ਆ। ਜੇ ਲੱਖੇ ਸਿਧਾਣੇ ਬਾਈ ਹੋਣਾ ਨੇ ਵੀ ਜੇ ਕੋਈ ਉਹਨਾਂ ਕੋਲ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੋਈ ਗਲਤੀ ਕੀਤੀ, ਉਹਨਾਂ ਨਾਲ ਬਿਠਾ ਕੇ ਵੀ ਗੱਲ ਕੀਤੀ ਜਾ ਸਕਦੀ ਆ। ਪਰ ਇੱਦਾਂ ਜੇ ਉਹਨਾਂ 'ਤੇ ਤੁਸੀਂ ਟੀਕਾ ਟਿੱਪਣੀਆਂ ਕਰੋਗੇ ਤਾਂ ਤੁਸੀਂ ਸੰਘਰਸ਼ ਨੂੰ ਖਰਾਬ ਕਰਕੇ ਬਹਿ ਲਓ। ਚਾਹੇ ਉਹ ਸਾਡੇ ਪ੍ਰਧਾਨ ਸਾਹਿਬਾਨ ਹੋਣ, ਚਾਹੇ ਜਥੇਬੰਦੀਆਂ ਦੇ ਆਗੂ ਹੋਣ, ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਇਹ ਇਹੋ ਜਿਹੀਆਂ ਕੋਈ ਵੀ ਨਾ ਗੱਲਾਂ ਕਰਨ ਜਿਹਦੇ ਨਾਲ ਯੂਥ ਦਾ ਦਿਲ ਟੁੱਟੇ, ਜਿਹਦੇ ਨਾਲ ਲੋਕ ਇੱਥੋਂ ਗੁੱਸੇ ਹੋ ਕੇ ਨਾਰਾਜ਼ ਹੋ ਕੇ ਵਾਪਸੀਆਂ ਕਰਨ। ਸੋ ਕਿਸੇ 'ਤੇ ਵੀ ਜਦ ਤੰਦ ਕੱਸਣ ਤੋਂ ਪਹਿਲਾਂ ਇਹ ਚੀਜ਼ ਦਾ ਸੋਚ ਲੈਣਾ ਚਾਹੀਦਾ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਕਿਸ ਤਰੀਕੇ ਦੇ ਨਾਲ ਦੇਖਣਾ। ਅੱਜ ਦਿੱਲੀ ਦੀ ਧਰਤੀ 'ਤੇ ਪੰਜਾਬ ਸਾਰਾ ਗੁੱਸੇ ਹੋ ਕੇ ਨਾਰਾਜ਼ ਹੋ ਕੇ ਇੱਥੇ ਪਹੁੰਚਿਆ ਸੀ। ਜਦੋਂ ਵਹਿਣ ਹੁੰਦਾ, ਜਦੋਂ ਇਹ ਚੀਜ਼ਾਂ ਗੁੱਸੇ ਦੇ ਵਿੱਚ ਰੋਸ ਦੇ ਵਿੱਚ ਲੋਕ ਆਉਂਦੇ ਨੇ ਤਾਂ ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਅੱਗੇ ਵੀ ਬਹੁਤ ਵਾਰੀ ਆਪਾਂ ਗੱਲ ਕੀਤੀ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਥੋੜ੍ਹੇ ਜਿਹੇ ਬੰਦੇ ਹੁੰਦੇ, ਉਹਨਾਂ ਦੇ ਵਿੱਚ ਹੀ ਬੰਦੇ ਫਸੇ ਫਿਰਦੇ ਰਹਿੰਦੇ ਆ, ਤਾਂ ਐਡੇ ਲੱਖਾਂ ਦੇ ਇਕੱਠ ਨੂੰ ਕਿੱਦਾਂ ਤੁਸੀਂ ਰੋਕ ਲਓਗੇ? ਕੋਈ ਇੱਕ ਬੰਦੇ ਦੇ ਕਹਿਣ ਦੇ ਉੱਤੇ ਤੁਹਾਨੂੰ ਲੱਗਦਾ ਕਿ ਐਡੀ ਗੱਲ ਕਿਸੇ ਦੀ ਹੋਊਗੀ ਕਿ ਉਹਦੇ ਕਹਿਣ ਦੇ ਉੱਤੇ ਉੱਥੇ ਲੋਕ ਇਕੱਠੇ ਹੋ ਗਏ, ਜਾਂ ਦੀਪ ਸਿੱਧੂ ਜਾਂ ਵਟ ਐਵਰ ਕਿਸੇ ਦੇ ਵੀ? ਮੈਂ ਬੇਨਤੀ ਕਰਦਾ ਕਿ ਆਪਣੇ ਲਫ਼ਜ਼ ਜਿਹੜੇ ਆ ਉਹ ਸੰਭਾਲ ਕੇ ਰੱਖੋ, ਕਿਉਂਕਿ ਕਈ ਵਾਰੀ ਮੂੰਹ 'ਚੋਂ ਨਿਕਲੀ ਹੋਈ ਗੱਲ ਵਾਪਸ ਮੂੰਹ 'ਚ ਨਹੀਂ ਪੈਂਦੀ। ਇਹ ਗੱਲਾਂ ਛੋਟੀਆਂ ਗੱਲਾਂ ਨਹੀਂ ਹੈਗੀਆਂ, ਤੁਸੀਂ ਕਿਸੇ 'ਤੇ ਉਂਗਲ ਚੱਕੀ ਜਾਂਦੇ ਆ ਜਾਂ ਕੁਛ ਵੀ ਯਾਰ। ਜਿਹੜਾ ਜਿਹੜੇ ਉਹਨਾਂ ਦੇ ਅੰਦਰ ਚਾਹੇ ਕੋਈ ਗੈਂਗਸਟਰ ਸੀ ਪਹਿਲਾਂ, ਚਾਹੇ ਕੁਛ ਵੀ, ਲੱਖੇ ਬਾਈ ਹੋਣਾ ਨੇ ਬਹੁਤ ਇਹਦੇ ਵਿੱਚ ਅਹਿਮ ਰੋਲ ਅਦਾ ਕੀਤੇ ਨੇ। ਪਿੱਛੇ ਲਾਮਬੰਦੀ ਕਰਨ ਦੇ ਵਿੱਚ ਭੱਜ ਨੱਠ ਕੀਤੀ ਆ, ਲੋਕਾਂ ਨੂੰ ਜਾ ਕੇ ਮਿਲੇ ਨੇ, ਉਹ ਲੋਕਾਂ ਨੂੰ ਕਹਿ ਕੇ ਇੱਥੇ ਲੈ ਕੇ ਆਏ ਨੇ। ਇਹ ਜਥੇਬੰਦੀਆਂ ਕਹਿ ਦਿੰਦੀਆਂ ਵੀ ਸਾਡੇ ਬੰਦੇ ਨਹੀਂ, ਤੁਹਾਡੀਆਂ ਸਟੇਜਾਂ ਦੇ ਉੱਤੋਂ ਤੁਹਾਡੇ ਮੋਹਤਵਾਰਾਂ ਨੇ ਵੀ ਬਿਆਨ ਦਿੱਤੇ ਹੋਏ ਆ। ਮੇਰੇ ਕੋਲ ਵੀਡੀਓ ਪਈਆਂ, ਮੈਂ ਤੁਹਾਨੂੰ ਵੀਡੀਓ ਸ਼ੋਅ ਕਰ ਸਕਦਾ। ਤੁਹਾਡੇ ਬੰਦਿਆਂ ਨੇ ਵੀ ਬਿਆਨ ਦਿੱਤੇ ਆ ਵੀ ਅਸੀਂ ਜਿੱਤ ਕੇ ਜਾਵਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਯਾਰ ਆਪਦੀਆਂ ਗੱਲਾਂ 'ਤੇ ਤਾਂ ਤੁਸੀਂ ਰਹੋ, ਤੁਸੀਂ ਚੱਕ ਚੱਕ ਕੇ ਪਤਾ ਨਹੀਂ ਕੀ ਬੋਲੀ ਜਾਂਦੇ ਆ। ਇੱਦਾਂ ਬੋਲਣ ਦੇ ਨਾਲ ਸੰਘਰਸ਼ ਖਰਾਬ ਹੋ ਸਕਦਾ ਬਾਈ ਜੀ? ਸੰਘਰਸ਼ ਖਰਾਬ ਨਹੀਂ, ਆਪਾਂ ਹੋਣ ਦੇਣਾ ਪੀਸਫੁਲੀ। ਜੇ ਪੀਸਫੁਲੀ ਸੰਘਰਸ਼ ਹੋਇਆ, ਜਥੇਬੰਦੀਆਂ ਨੇ ਆਪਣਾ ਇੱਕ ਜਿਹੜੇ ਰੂਟ 'ਤੇ ਗਈਆਂ ਜਥੇਬੰਦੀਆਂ ਨੇ ਆਪਣਾ ਮਾਰਚ ਕੱਢ ਦਿੱਤਾ, ਠੀਕ ਹੈ। ਜਿਹੜੀ ਹੁੱਲੜਬਾਜ਼ੀ ਜਿਹਨੂੰ ਤੁਸੀਂ ਕਹਿੰਦੇ ਆ, ਜੇ ਲੋਕਾਂ ਨੇ ਆਪਣਾ ਰੋਸ ਮੁਜ਼ਾਹਰਾ ਕੀਤਾ, ਲੋਕ ਆਪਣੇ ਜਾ ਕੇ ਲਾਲ ਕਿਲੇ ਦੇ ਉੱਤੇ ਜੇ ਉਹਨਾਂ ਨੇ ਝੰਡਾ ਚੜ੍ਹਾਤਾ, ਤਾਂ ਲਾਲ ਕਿਲਾ ਮੋਦੀ ਸਾਲਾ ਲੱਗਦਾ ਵਾ। ਲਾਲ ਕਿਲਾ ਤਾਂ ਉਹਨਾਂ ਨੇ 25 ਸਾਲੀ ਲੀਜ਼ 'ਤੇ ਦਿੱਤਾ ਹੋਇਆ, ਜੇ ਝੰਡਾ ਚਾੜ੍ਹਤਾ ਜਿਹਨਾਂ ਨੇ ਲੀਜ਼ 'ਤੇ ਲਿਆ, ਉਹ ਕੰਪਲੇਂਟ ਕਰਨ ਵੀ ਸਾਡੇ ਝੰਡਾ ਚਾੜ੍ਹਿਆ ਹੋਇਆ। ਚੀਜ਼ ਕਿਸੇ ਦੀ 25 ਸਾਲੀ ਲੀਜ਼ 'ਤੇ ਲਈ ਹੋਈ ਆ, ਉਹ ਬੰਦਿਆਂ ਦੇ ਜਾ ਕੇ ਜੇ ਝੰਡਾ ਚਾੜ੍ਹਤਾ, ਝੰਡਾ ਬਾਹਰ ਚੜ੍ਹਿਆ ਜਿੱਥੇ ਝੰਡਾ ਚਾੜਿਆ, ਕਿਸੇ ਨੂੰ ਉਹਦੇ ਤੋਂ ਕੀ ਪ੍ਰੋਬਲਮ ਹੋ ਗਈ? ਨਾਲੇ ਖਾਲਸਾ ਨਿਸ਼ਾਨ ਆ, ਉਹ ਹਮੇਸ਼ਾ ਦਿੱਲੀ ਦੇ ਵਿੱਚ ਕਿੰਨੇ ਗੁਰਦੁਆਰੇ ਨੇ? ਸ਼ੀਸ਼ਗੰਜ ਗੁਰਦੁਆਰਾ, ਉੱਥੋਂ ਕੁਛ ਹੀ ਕਿਲੋਮੀਟਰ ਦੀ ਬਾਰਡਰ ਨਹੀਂ ਹੋਣੀ, ਨਾਲ ਹੀ ਆ, ਉੱਥੋਂ ਲਾਲ ਕਿਲੇ ਦੇ ਨਾਲ ਹੀ ਆ ਗੁਰਦੁਆਰਾ, ਉੱਥੇ ਵੀ ਨਿਸ਼ਾਨ ਸਾਹਿਬ ਲੱਗਾ। ਇਹਦਾ ਮਤਲਬ ਉੱਥੇ ਖਾਲਿਸਤਾਨ ਦਾ ਰਾਜ ਆ? ਇਹ ਕੀ ਕੰਗਣਾ ਕੁੰਗਣਾ ਭੈਣ 'ਚੋਂ, ਮੈਨੂੰ ਤਾਂ ਗੁੱਸਾ ਚੜ੍ਹਦਾ। ਇਹੋ ਜਿਹਾ ਕੁੱਤੀਆਂ ਬਿੱਲੀਆਂ ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਬਣੀਆਂ ਫਿਰਦੀਆਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਨਾਂ ਦੀ। ਤੁਸੀਂ ਆਉਂਦੀਆਂ ਵਾ ਲਾਈਵ ਹੋ ਕੇ ਬਕਵਾਸ ਕਰਕੇ ਗਾਂਹ ਜਾਂਦੀਆਂ, ਆਓ ਉੱਥੇ, ਇੱਥੇ ਆ ਕੇ ਗੱਲ ਕਰੋ, ਆ ਕੇ ਗੱਲ ਕਰੋ, ਤੁਹਾਡੇ 'ਚ ਇੰਨੇ ਹੈਗਾ, ਤੁਹਾਡੇ ਦਮ ਹੈਗਾ, ਇੱਥੇ ਆਓ ਤੁਸੀਂ ਆ ਕੇ ਗੱਲ ਕਰੋ। ਗੱਲਾਂ ਮਾਰਦੀਆਂ ਤੁਸੀਂ ਚੱਕ ਕੇ ਖਾਲਿਸਤਾਨ ਨਹੀਂ ਕਰ ਦਿੱਤਾ, ਖਾਲਿਸਤਾਨੀ ਜੇ ਹੋ ਗਿਆ, ਖਾਲਿਸਤਾਨੀ ਹੋ ਗਿਆ, ਕਿਹੜੇ ਕੰਜਰ ਨੇ ਕਿਹਾ ਕਿ ਖਾਲਿਸਤਾਨ ਦੀ ਮੰਗ ਕੀਤੀ ਆ? ਜਦੋਂ 3-6 ਮਹੀਨਿਆਂ ਦਾ ਪ੍ਰੋਟੈਸਟ ਚੱਲ ਰਿਹਾ, ਇਹ 6 ਮਹੀਨੇ ਲੱਗੇ ਉਹਨੂੰ ਹੋ ਗਏ ਆ, ਪਹਿਲਾਂ 2-2.5 ਮਹੀਨੇ ਪੰਜਾਬ 'ਚ ਲੱਗੇ, ਹੁਣ ਇੱਥੇ ਆ ਕੇ ਬੈਠਿਆਂ ਨੂੰ ਕਿੰਨੇ ਹੋ ਗਏ, ਕਿੰਨੀਆਂ ਮੌਤਾਂ ਹੋ ਗਈਆਂ, ਉਹਦਾ ਜ਼ਿੰਮੇਵਾਰ ਕੌਣ ਆ? ਕੌਣ ਗੱਲ ਕਰੂਗਾ ਇਸ ਵਿਸ਼ੇ ਦੇ ਉੱਤੇ? ਤੁਹਾਨੂੰ ਗੱਲਾਂ ਕਰਨੀਆਂ ਆਉਂਦੀਆਂ, ਤੁਸੀਂ ਉੱਠ ਕੇ ਮੂੰਹ ਚੱਕ ਕੇ ਇੰਨੀ ਗੱਲ ਕਹਿ ਸਕਦੇ ਆ ਕਿ ਇਹਨਾਂ ਨੇ ਆਹ ਕਰ ਦਿੱਤਾ, ਇਹਨਾਂ ਨੇ ਵਾਹ ਕਰ ਦਿੱਤਾ? ਜਦੋਂ ਲੱਖਾਂ ਕਰੋੜਾਂ ਬੰਦਾ ਇਕੱਠਾ ਹੋਇਆ ਹੋਵੇ, ਤੁਸੀਂ ਕੰਟਰੋਲ ਨਹੀਂ ਕਰ ਸਕਦੇ ਉਹਨੂੰ? ਚੱਕ ਕੇ ਕਿਸੇ ਦੇ ਦੁਆਲੇ ਹੋ ਜਾਂਦੇ, 4 ਫੇਸਬੁੱਕ ਦੇ ਲਾਈਵ ਲੈਣ ਨੂੰ, ਲਾਈਕ ਲੈਣ ਨੂੰ ਤੁਸੀਂ ਬਕਵਾਸ ਕਰੀ ਜਾਂਦੇ ਇੱਥੇ ਬਹਿ ਕੇ। ਜਿਹੜੇ ਇੱਥੇ ਵੀ ਸੇਵਾ ਕਰਦੇ, ਮੈਂ ਕੱਲ੍ਹ ਵੀ ਗੱਲ ਕੀਤੀ ਸੀਗੀ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਜ਼ਬਾਨ ਸੰਭਾਲ ਕੇ ਬੋਲਣਾ ਚਾਹੀਦਾ, ਆਪਣੇ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਗੱਲ ਕਰੋ। ਜੇ ਸੰਘਰਸ਼ ਨੂੰ ਮੈਂਟੇਨ ਰੱਖਣਾ, ਜੇ ਤੁਸੀਂ ਆਪਣੀਆਂ ਫੇਸਬੁੱਕਾਂ ਹੀ ਚਮਕਾਉਣੀਆਂ, ਜੇ ਆਪਣੇ ਯੂਟਿਊਬ ਦੇ ਫੋਲੋਵਰ ਹੀ ਦੇਖਣੇ ਆ, ਫਿਰ ਤੁਸੀਂ ਜੋ ਮਰਜ਼ੀ ਪੌਂਕੀ ਜਾਓ, ਫਿਰ ਤੁਹਾਨੂੰ ਪੰਜਾਬ ਆਇਆਂ ਨੂੰ ਦੇਖ ਲਾਂਗੇ ਕੀ ਬਣਦਾ। ਇਹ ਕੋਈ ਬੰਦੇ ਵਾਲੀਆਂ ਗੱਲਾਂ ਨਹੀਂ ਹੈਗੀਆਂ, ਤੁਸੀਂ ਹਰ ਇੱਕ ਦਾ ਮਨ ਖਰਾਬ ਕਰ ਰਹੇ ਹੋ। ਇੱਥੇ ਲੋਕ ਰੋ ਰਹੇ ਨੇ, ਬਾਹਰੋਂ ਫੋਨ ਕਰ ਕਰਕੇ ਪਿੱਟ ਰਹੇ ਨੇ ਕਿ ਬਾਈ ਆਹ ਕੀ ਬਣ ਗਿਆ, ਬਾਈ ਆਹ ਕੀ ਬਣ ਗਿਆ, ਬਾਈ ਨੇ ਕੀਤਾ, ਮੈਂ ਕੀ ਕਰਾਂ, ਹੁਣ ਮੈਂ ਵੀ ਇੱਥੇ ਤੁਹਾਡੇ ਵਰਗਾ ਹੀ ਹਾਂ, ਸਾਡੇ ਹੱਥ 'ਚ ਵੀ ਨੀਗਾ ਕੁਛ ਵੀ, ਅਸੀਂ ਵੀ ਤੁਹਾਡੇ ਵਾਂਗੂ ਹੀ ਆ, ਨਾਲ ਇੱਥੇ ਆਏ ਹੋਏ ਹਾਂ, ਸਾਡਾ ਫਰਜ਼ ਬਣਦਾ, ਆਪਦੇ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਵੀ ਚੱਲ ਜਾਂਗੇ ਪਿੰਡ ਨੂੰ, ਸਾਨੂੰ ਕੀ ਲੋੜ ਪਈ ਆ ਫਿਰ? ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ, ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ, ਸੋਚ ਕੇ ਵਿਚਾਰ ਕੇ ਆਪਦੇ ਡਿਸੀਜਨ ਦਿਆ ਕਰੋ। ਜੋ ਮੂੰਹ ਆਉਂਦਾ, ਕੋਈ ਕਿਸੇ ਨੂੰ ਮਾੜਾ ਕਹੀ ਜਾਂਦਾ, ਕੋਈ ਕਿਸੇ ਨੂੰ ਮਾੜਾ ਕਹੀ ਜਾਂਦਾ, ਕੱਖ ਨਹੀਂ ਹੋਇਆ ਇੱਥੇ, ਜਿੰਨਾ ਵੀ ਹੋਇਆ ਜੋ ਵੀ ਹੋਇਆ ਉਹ ਜਾਬਤੇ 'ਚ ਹੀ ਹੋਇਆ। ਜਦੋਂ ਮੋਹਰੇ ਅਥਰੂ ਗੈਸ ਦੇ ਗੋਲੇ ਚੱਲਦੇ ਆ,
ਜਦੋਂ ਮੂਹਰੇ ਬੈਰੀਗੇਟ ਲਾਏ ਜਾਂਦੇ ਆ, ਪਹਿਲਾਂ ਪਰਮਿਸ਼ਨਾਂ ਦਿੱਤੀਆਂ ਜਾਂਦੀਆਂ, ਫਿਰ ਟਾਈਮ 'ਤੇ ਆ ਕੇ ਕਹਿੰਦੇ ਹਲੇ ਤੁਹਾਡਾ ਟਾਈਮ ਨਹੀਂ ਹੋਇਆ ਤਾਂ ਰੋਡ ਬੰਦ ਕੀਤੇ ਜਾਂਦੇ ਆ, ਫਿਰ ਇੰਨੀ ਦੁਨੀਆ ਦੇ ਬਹਿਣ ਨੂੰ ਅਗਲੇ ਪੱਟ ਪੱਟ ਹੀ ਸਿੱਟਣਗੇ। ਜਿਹੜਾ ਸਾਡਾ ਮੁੰਡਾ ਮੁੱਕਾ ਉੱਥੇ ਉਹਦਾ ਕੌਣ ਜ਼ਿੰਮੇਵਾਰ ਆ? ਜੇ ਨਾ ਬੈਰੀਗੇਟ ਹੁੰਦੇ, ਨਾ ਉਹ ਵਿੱਚ ਮਲਿਆ ਕੇ ਮਾਰਦਾ, ਨਾ ਉੱਥੇ ਉੱਥੇ ਗੋਲੀ ਚੱਲਦੀ, ਨਾ ਬੰਦਾ ਮਰਦਾ। ਗੋਲੀ ਬਾਈ ਕਿਸੇ ਦੀ ਪਰਮਿਸ਼ਨ ਨਾਲ ਚੱਲਦੀ ਆ, ਕਿੱਦਾਂ ਕਿੱਦਾਂ ਗੋਲੀਆਂ ਮਾਰ ਦੂਗੀ ਗੌਰਮੈਂਟ? ਹੱਦ ਹੋਈ ਪਈ ਆ ਯਾਰ, ਹੱਦ ਹੋਈ ਪਈ ਆ। ਪਤਾ ਨਹੀਂ ਕੀ ਬੋਲੀ ਜਾਂਦੇ ਆ, ਪਤਾ ਨਹੀਂ ਕੀ ਬਕਵਾਸ ਬਾਣੀਆਂ ਹੋਈ ਜਾਂਦੀਆਂ। ਕੋਈ ਕੁਛ ਬੋਲੀ ਜਾਂਦਾ, ਕੋਈ ਕੁਛ ਬੋਲੀ ਜਾਂਦਾ। ਉੱਧਰ ਦੀਪ ਸਿੱਧੂ ਨੂੰ ਮਾੜਾ ਬੋਲੀ ਜਾਂਦੇ ਆ। ਚਲੋ ਠੀਕ ਹੈ, ਦੀਪ ਸਿੱਧੂ ਨੇ ਜੇ ਕੋਈ ਗੱਲ ਕੀਤੀ, ਯਾਰ ਪਿੰਡ ਹੀ ਆ ਉਹ, ਕਿਹੜਾ ਕਿਤੇ ਚੱਲ ਚੱਲਿਆ, ਜਾ ਕੇ ਗੱਲ ਕਰ ਲਿਓ। ਜਿਹੜੇ ਮਸਲੇ 'ਚ ਪਿਛਲੇ ਇੰਨੇ ਮਹੀਨਿਆਂ ਦੇ ਖੱਜੜ ਹੋ ਰਹੇ ਆ, ਸੌਵਾਂ ਦੇ ਹਿਸਾਬ ਨਾਲ ਅਸੀਂ ਬੰਦੇ ਮਰਵਾ ਲਏ ਆਪਦੇ, ਉਸ ਮੁੱਦੇ ਨੂੰ ਤਾਂ ਨਵੇੜ ਲਓ ਪਹਿਲਾਂ, ਜਿਹੜੇ ਚੱਕਵੀਆਂ ਗੱਲਾਂ ਕਰਦੇ ਆ। ਦੀਪ ਸਿੱਧੂ ਕਿੱਥੇ ਬਾਅਦ ਚੱਲਿਆ? ਚਲੋ ਦੀਪ ਸਿੱਧੂ ਨੇ ਜੇ ਗਲਤੀ ਕੀਤੀ ਹੋਊਗੀ, ਮੈਂ ਨਹੀਂ ਮੰਨਦਾ ਗਲਤੀ ਕੀਤੀ, ਜੇ ਤੁਸੀਂ ਮੰਨਦੇ ਆ ਗਲਤੀ ਕੀਤੀ, ਉਹਨੂੰ ਪੰਜਾਬ ਆ ਕੇ ਪੁੱਛ ਲਿਓ, ਪਹਿਲਾਂ ਆਤ ਨਵੇੜ ਲਓ ਜਿਹੜਾ ਇੰਨੇ ਮਹੀਨਿਆਂ ਦਾ ਲੱਗੇ ਹੋਏ ਆ। ਇੱਕ ਗੱਲ ਨਿਬੜੀ ਨਹੀਂ, ਦੂਜੇ ਆਟੇ 'ਚ ਪਾਣੀ ਪਾ ਲਿਆ ਤੁਸੀਂ, ਪਹਿਲਾਂ ਆਟਾ ਗੁੱਝਾ ਨਹੀਂ ਹਲੇ ਭਾਈ, ਪਹਿਲਾਂ ਇੱਕ ਪਾਸਾ ਕਰ ਲਈਏ, ਫਿਰ ਉਸ ਤੋਂ ਬਾਅਦ ਗਾਹਾਂ ਚੁਰੀਏ। ਲੋਕ ਕਹਿੰਦੇ ਦੁਨੀਆਂ ਚੱਲ ਗਈ, ਦੁਨੀਆਂ ਚੱਲ ਗਈ, ਬਾਈ ਦੁਨੀਆਂ ਨੇ ਜਾਣਾ ਵੀ ਆ, ਇੰਨੀ ਦੁਨੀਆਂ ਨੂੰ ਮੋੜੇ ਕਿਹੜਾ ਸਹੁਰਿਆਂ ਦੇ ਆਏ ਹੋਏ ਆ, ਉਹ ਜਾ ਕੇ ਜਿਹੜਾ ਉੱਥੇ ਰੋਟੀ ਪਾਣੀ ਖਿਲਾ ਦੂਗੇ ਉਹਨਾਂ ਨੂੰ? ਲੱਖਾਂ ਬੰਦੇ ਦੀ ਰੋਟੀ ਪਾਣੀ ਮੰਗਾ ਤਾ ਦੁਨੀਆ ਨੇ, ਕਿੱਥੇ ਜਾਊਗੀ ਦੁਨੀਆ, ਕਿੱਥੇ ਮਰਨਗੇ ਇੰਨੇ ਲੋਕ ਜਾ ਕੇ? ਕਿਤੇ ਨਾ ਕਿਤੇ ਬਾਈ ਸਾਡਾ ਫਰਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਅਤੇ ਇੱਕਜੁੱਟ ਹੋਣ ਦੀ ਕੋਸ਼ਿਸ਼ ਕਰੀਏ। ਜਿੰਨਾ ਚਿਰ ਅਸੀਂ ਆਪ ਇੱਕਜੁੱਟ ਨਹੀਂ ਹੁੰਦੇ, ਇਹ ਨੈਸ਼ਨਲ ਮੀਡੀਆ ਤਾਂ ਚਾਹੁੰਦਾ ਨੈੱਟ ਕਿਉਂ ਬੰਦ ਕੀਤਾ? ਨੈਸ਼ਨਲ ਮੀਡੀਆ ਵੀ ਅਸੀਂ ਆਪਦੇ ਹਿਸਾਬ ਨਾਲ ਜੋ ਪ੍ਰੈਜੈਂਟ ਕਰਨਾ ਕਰ ਲਈਏ, ਇਹਨਾਂ ਦੇ ਤਾਂ ਨੈੱਟ ਚੱਲਦੇ ਆ, ਇਹ ਬਕਵਾਸ ਕਰੀ ਜਾਂਦੇ ਜੋ ਮਰਜ਼ੀ, ਉੱਥੇ ਬੈਕ ਟੂ ਬੈਕ ਲਿਆ ਲਿਆ ਕੇ ਉਹ ਝੰਡੇ ਦੀ ਫੋਟੋ, ਕਦੇ ਕੁਛ ਕਦੇ ਕੁਛ। ਬਾਈ ਦੂਜਾ ਕਿਸਾਨੀ ਜਿਹੜਾ ਝੰਡਾ ਲੱਗਿਆ, ਦੂਜਾ ਤਿਰੰਗਾ ਝੰਡਾ ਉੱਥੇ ਉੱਦਾਂ ਹੀ ਸੀ, ਕਿਸੇ ਨੇ ਕੋਈ ਉਹਦੀ ਅਪਮਾਨ ਨਹੀਂ ਕੀਤਾ। ਸਾਡਾ ਵੀ ਇੰਡੀਆ ਆ, ਸਾਡੀ ਦਿੱਲੀ ਰਾਜਧਾਨੀ ਆ, ਸਾਡਾ ਵੀ, ਸਾਡੇ ਵੀ 100 ਫਰਜ਼ ਬਣਦੇ, ਅਸੀਂ ਵੀ ਜਾਣਾ, ਸਾਡਾ ਵੀ ਫਰਜ਼ ਬਣਦਾ। ਜਦ ਕਿਹਾ ਸੀ ਜਾਵਾਂਗੇ ਤਾਂ ਜਾਣਾ ਸੀਗਾ, ਲੋਕਾਂ ਨੇ ਜਾਣਾ ਸੀ। ਹੁਣ ਜਿਹੜਾ ਰੂਟ ਦਿੱਤਾ ਸੀ, ਉਹ ਤੋਂ ਥੋੜ੍ਹਾ ਜਿਹਾ ਲੋਕ ਜੇ ਸਾਈਡ ਨੂੰ ਹੋ ਗਏ, ਬਈ ਐਡੇ ਵਹਿਣ ਨੂੰ ਕੋਈ ਰੋਕ ਪਾਇਆ ਅੱਜ ਤਾਈਂ? ਐਡੇ ਵਹਿਣ ਇਹ ਰੁਕਦੇ ਨਹੀਂ ਹੁੰਦੇ ਵਹਿਣ, ਫਿਰ ਜੇ ਇਹਨਾਂ ਨੂੰ ਇੰਨਾ ਡਰ ਸੀ ਫਿਰ ਉਦੋਂ ਪਹਿਲਾਂ ਇਹ 26 ਤੋਂ ਪਹਿਲਾਂ ਬਿੱਲ ਰੱਦ ਕਰਦੇ ਤਾਂ ਲੋਕ ਘਰਾਂ ਨੂੰ ਆਉਂਦੇ, ਅਸੀਂ 26 ਨੂੰ ਉੱਥੇ ਕੀ ਲੈਣਾ, ਅਸੀਂ ਕੀ ਲੈਣਾ? ਜਿੱਦਾਂ ਦਾ ਦੇਸ਼ ਸਾਡਾ ਦੇਸ਼ ਕਾਹਦਾ ਯਾਰ ਆਜ਼ਾਦ ਹੋ ਗਿਆ? ਆਜ਼ਾਦ ਤਾਂ ਤੁਹਾਡਾ ਸੂਤ ਆਇਆ ਹੋਇਆ, ਕਰੋੜਾਂ ਰੁਪਈਆ ਤੁਹਾਡੇ ਕੋਲ ਇੱਧਰ ਉੱਧਰ ਕਰਦੇ ਆ, ਬੜੇ ਬੜੇ ਲਏ ਹੋਏ ਆ ਜਹਾਜ਼, ਤੁਸੀਂ ਛੂ ਕਰਕੇ ਉਹਨੂੰ ਉੜ ਜਾਂਦੇ, ਛੂ ਕਰਕੇ ਉਹਨੂੰ ਉੜ ਜਾਂਦੇ, ਬਾਂਦਰ ਤਾਂ ਅਸੀਂ ਬਣੇ ਹੋਏ, ਟਰੈਕਟਰਾਂ ਟਰਾਲੀਆਂ ਜਿੱਥੇ ਬਾਂਦਰ ਆ ਕੇ ਬੈਠੇ ਹੋਏ, ਅਸੀਂ ਕਮਲੇ ਨਹੀਂ ਹੈਗੇ। ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਅਸੀਂ ਬਾਂਦਰ ਨਹੀਂ ਹੈਗੇ ਤੁਰੇ ਫਿਰਦੇ ਇੱਥੇ ਰੋਡਾਂ ਦੇ ਉੱਤੇ। ਜੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ, ਪਛੱਤਰ ਵਾਲੇ ਕੰਮ ਤਾਂ ਤੁਸੀਂ ਆਪ ਕਰਨ ਦੇ ਆ। ਹੱਦ ਹੋਈ ਪਈ ਆ ਯਾਰ, ਹੱਦ ਹੋਈ ਪਈ ਆ ਯਾਰ। ਪਤਾ ਨਹੀਂ ਕੀ ਨੈਸ਼ਨਲ ਮੀਡੀਆ, ਇਹਨਾਂ ਦਾ ਬਕਾਊ ਮੀਡੀਆ, ਤੁਹਾਡੇ ਛਿੱਤਰ ਵੱਜਣੇ ਆ ਨੈਸ਼ਨਲ ਮੀਡੀਆ, ਤੁਹਾਡੇ ਜੁੱਤੀਆਂ ਫਿਰਨੀਆਂ। ਮੈਂ ਤੁਹਾਨੂੰ ਦੱਸ ਦਵਾਂ, ਤੁਹਾਡੇ ਜੁੱਤੀਆਂ ਫਿਰਨੀਆਂ। ਜੇ ਤੁਸੀਂ ਜਿੱਦਾਂ ਦੇ ਦਰਸ਼ਨ ਤੁਸੀਂ ਫੜੇ ਹੋਏ ਆ ਨਾ, ਤੁਸੀਂ ਅੰਦਰਾਂ 'ਚ ਬਣ ਬਣ ਪਵਾ ਕੇ ਕੁੜੀਆਂ ਦੇ ਕੋਟ ਪੈਂਟ, ਕਦੀ ਉਹਨੂੰ ਤੁਰ ਕੇ ਹੋ ਜਾਂਦੀ, ਕਦੀ ਉਹਨੂੰ ਤੁਰ ਕੇ ਹੋ ਜਾਂਦੀ, ਕੋਈ ਅਕਲ ਵਾਲਾ ਕੰਮ ਕਰੋ। ਰੋਟੀ ਤੁਸੀਂ ਵੀ ਉਹੀ ਖਾਂਦੇ ਜਿਸ ਰੋਟੀ ਦਾ ਰੌਲਾ ਪਿਆ ਹੋਇਆ, ਜਿਸ ਰੋਟੀ ਕਰਕੇ ਜਿਹੜੀ ਸਰਕਾਰ ਨੂੰ ਬਹੁਤਾ ਵੱਟ ਲੱਗਦਾ ਨਾ। ਦਿੱਲੀ 'ਚ ਇਹ ਹੋ ਗਿਆ, ਇਹ 26 ਤਰੀਕ ਤੋਂ ਪਹਿਲਾਂ ਰੱਦ ਕਰਦੇ ਬਿੱਲ, ਇੱਕ ਕਿਸਾਨ ਵੀ ਉੱਥੇ ਖੜਾ ਹੋ ਜਾਂਦਾ ਤਾਂ ਗੱਲ ਕਰਦੇ, ਗੱਲਾਂ ਮਾਰਦੇ ਤੁਸੀਂ ਚੱਕ ਚੱਕ ਕੇ ਤਾਹਾਂ ਦੀਆਂ ਗੱਲਾਂ ਕਰੀ ਜਾਂਦੇ ਆ। ਹੱਦ ਹੋਈ ਪਈ ਆ, ਹਰ ਇੱਕ ਦਾ ਆਪਣਾ ਆਪਣਾ ਵਾ। ਫਰੀ ਇਹ ਜਿਹੜੀ ਕੰਟਰੀ ਆ, ਇਹ ਲੋਕਤੰਤਰ ਦਾ ਰਾਜ ਆ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਇਹ ਸਰਕਾਰਾਂ ਜਿਹਨਾਂ ਕੋਲ ਪਾਵਰਾਂ ਉਹ ਵੱਡੇ ਨਹੀਂ ਹੈਗੇ। ਇਹ ਤਾਂ ਫਿਰ ਮੈਂ ਬੇਨਤੀ ਕਰੂੰਗਾ, ਜਿੰਨੀ ਵੀ ਸੰਗਤ ਇੱਥੇ ਵੀਡੀਓ ਦੇਖਦੀ ਆ ਜਾਂ ਬਾਅਦ 'ਚ ਦੇਖੂਗੀ, ਬਾਈ ਅਸੀਂ EVM 'ਤੇ ਵੋਟ ਨਹੀਂ ਪਾਉਣੀ ਹੁਣ ਗਾਂ ਤੋਂ, ਅਸੀਂ ਲਾਏ ਕੰਨਾਂ ਨੂੰ ਹੱਥ, ਅਸੀਂ EVM 'ਤੇ ਵੋਟ ਨਹੀਂ ਪਾਉਣੀ, ਅਸੀਂ ਬਾਈਕਾਟ ਕਰਨਾ EVM ਦਾ। EVM ਮਸ਼ੀਨਾਂ ਆਪਣੀ ਮਰਜ਼ੀ ਨਾਲ, ਸਾਡੀ ਵੋਟ ਪਾਈ, ਅਸੀਂ ਜਿਹਨੂੰ ਵੋਟ ਪਾਉਣੀ ਆ, ਤੁਸੀਂ ਆਪਦੇ ਹਿਸਾਬ ਨਾਲ ਜਿਹਨੂੰ ਜੀ ਕਰਦਾ ਪਵਾ ਕੇ ਗਾਹ ਹੁੰਦੇ ਆ। ਪਹਿਲਾਂ ਵਾਂਗੂ ਵੋਟਾਂ ਪੈਣਗੀਆਂ, ਜਿੱਦਾਂ ਪਹਿਲਾਂ ਪੇਪਰ 'ਤੇ ਵੋਟ ਪੈਂਦੀ, ਉੱਦਾਂ ਵੋਟ ਪੈਣੀ ਚਾਹੀਦੀ ਆ। ਅਸੀਂ ਬਾਈਕਾਟ ਕਰਦੇ, ਅਸੀਂ ਨਹੀਂ EVM 'ਤੇ ਵੋਟ ਪਾਉਣੀ, ਸਾਨੂੰ EVM ਲਿਆ ਕੇ ਇਹਨਾਂ ਨੇ ਖੱਜਲ ਕਰਤਾ, ਜਿਹੜੀਆਂ ਕੰਟਰੀਆਂ ਦੀ ਫੇਲ ਹੋਈ ਮਸ਼ੀਨ ਲਿਆ ਕੇ ਇਹਨਾਂ ਨੇ ਸਾਡੇ ਮੱਥੇ ਮੜਤੀ, ਔਰ ਉਹ ਸਾਰਾ ਆਪਦੇ ਹਿਸਾਬ ਨਾਲ। ਮੈਂ ਬੇਨਤੀ ਕਰੂੰਗਾ EVM ਦਾ ਬਾਈਕਾਟ ਕਰਨਾ ਆਪਾਂ, ਇਹ ਅਗਲੀਆਂ ਵੋਟਾਂ ਦੇ ਵਿੱਚ ਅਸੀਂ EVM 'ਤੇ ਵੋਟ ਨਹੀਂ ਪਾਉਣੀ। ਇਹ ਲੋਕ, ਇਹ ਕੁੱਤੀਆਂ ਸਰਕਾਰਾਂ ਜਿਹੜੀਆਂ ਹਨ, ਇਹ ਸਾਡੇ 'ਤੇ ਇਹ ਜਿਹੜਾ ਨਾ ਇਹ ਰਾਜ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਇਹ ਇਸ ਤਰੀਕੇ ਦੇ ਨਾਲ ਕਿ ਭਾਈ ਤੁਸੀਂ ਤੁਹਾਨੂੰ ਵੀ ਠੰਡੇ ਕਰੀ ਰੱਖਣਾ ਕਿ ਵੋਟਾਂ ਪਵਾਈਆਂ ਆ। ਵੋਟਾਂ ਸਾਡੀਆਂ ਪਾਈਆਂ ਵੋਟਾਂ ਦਾ ਕੀ ਫਾਇਦਾ ਭਾਈ, ਸਾਡੀਆਂ ਪਾਈਆਂ ਹੋਈਆਂ ਵੋਟਾਂ ਦਾ ਕੀ ਫਾਇਦਾ? ਇਹ ਸਾਡੇ ਸਰਕਾਰ ਦੇ, ਸਾਡੇ ਪੰਜਾਬ ਦੇ ਜੇ ਵਿਕੇ ਨਾ ਹੁੰਦੇ, ਪੰਜਾਬ ਦੇ ਜਿਹੜੇ ਸਾਡੇ ਲੀਡਰ ਉਹ ਵਿਕੇ ਨਾ ਹੁੰਦੇ, ਅੱਜ ਸਾਨੂੰ ਇੱਥੇ ਨਾ ਖੱਜਲ ਹੋਣਾ ਪੈਂਦਾ। ਜਿਹੜਾ ਇਹਨਾਂ ਨੇ ਮੋਗੇ ਦੇ ਵਿੱਚ ਸਾਈਲੋ ਖੋਲ੍ਹਿਆ, ਅੰਬਾਨੀਆਂ ਡਾਨੀਆਂ ਨੇ, ਉਹਨਾਂ ਨੂੰ ਪੁੱਛਿਓ ਇਹਨਾਂ ਚੂਚਿਆਂ ਦਾ ਕਹਿ ਕੇ ਖੋਲ੍ਹਿਆ,
ਉਹ ਕੀ ਕਹਿ ਕੇ ਖੋਲਿਆ ਸੀ ਇਹਨਾਂ ਨੂੰ, ਬਾਦਲਾਂ ਨੂੰ ਜਾਂ ਕੈਪਟਨ ਨੂੰ ਜਾਂ ਜਿਹੜੀਆਂ ਵੀ ਸਰਕਾਰਾਂ ਸਾਡੀਆਂ ਹੈਗੀਆਂ ਉਹਨਾਂ ਨੂੰ ਕੀ ਕਹਿ ਕੇ ਖੋਲਿਆ ਸੀ ਵੀ ਇੱਥੇ ਸੈਲਰ ਲੱਗੇ, ਅਸੀਂ ਇੱਥੇ ਲੱਗੇ ਹਾਂ ਪੋਲਟਰੀ ਫਾਰਮ ਖੋਲਣ? ਬਾਅਦ 'ਚ ਬਣਾਤਾ ਇਹਨਾਂ ਨੇ, ਪਤਾ ਹੀ ਸੀ ਸਾਰਿਆਂ ਨੂੰ ਕੀ ਕਰਨ ਦਏ ਆ। ਇਹ ਕਾਨੂੰਨ ਤਾਂ ਕੋਈ ਉਦੋਂ ਆਇਆ ਹੀ ਨਹੀਂ ਸੀ 17 ਦੇ ਵਿੱਚ, ਉਹ ਉੱਥੋਂ ਸ਼ੁਰੂ ਕੀਤਾ। 17 'ਚ ਕਿਹੜਾ ਕਾਨੂੰਨ ਸੀ ਜਿਹੜਾ ਇਹਨਾਂ ਨੇ ਉਸੇ ਬਣਾਤਾ, ਕਿਹੜੀ ਰੂਲ ਆ, ਕਿਸ ਤਰੀਕੇ ਨਾਲ ਬਣਾਤਾ ਭਾਈ? ਜੇ ਇਹ ਸਾਡੀਆਂ ਸਰਕਾਰਾਂ, ਕੁੱਤੀਆਂ ਸਰਕਾਰਾਂ ਸਾਡੀਆਂ ਨਾ ਰਲਦੀਆਂ ਨਾ ਇਹਨਾਂ ਦੇ ਨਾਲ, ਅੱਜ ਅਸੀਂ ਇੱਥੇ ਖੱਜਣ ਨਾ ਹੁੰਦੇ, ਅੱਜ ਸਾਡੇ ਮਾਵਾਂ ਦੇ ਪੁੱਤ ਭੈਣਾਂ ਦੇ ਭਰਾ ਨਾ ਮਰਦੇ ਇੱਥੇ। ਇਹਨਾਂ ਦੇ ਸਾਰੇ ਆਪਦੇ ਬੀਜੇ ਹੋਏ ਕੰਡੇ ਆ ਜਿਹੜੇ ਸਾਡੇ ਇੱਥੇ ਇਕੱਠੇ ਕਰਨੇ ਪੈ ਰਹੇ ਆਪ ਸਾਨੂੰ। ਗੱਲਾਂ ਮਾਰਦੇ ਚੱਕ ਮੀਆਂ ਤੁਸੀਂ ਪਿੱਛੋਂ ਬਿਆਨ ਦੇ ਦਿੰਦੇ, ਜੇ ਕਰਤਾ ਵੋ ਕਰਤਾ, ਇਹਨਾਂ ਨੂੰ ਬਾਹਰ ਕੱਢ ਦਿਓ, ਇਹਨਾਂ ਨੂੰ ਅੰਦਰ ਕਰ ਦਿਓ। ਇੱਦਾਂ ਕੋਈ ਅੰਦਰ ਨਹੀਂ ਕਰ ਸਕਦਾ। ਕਿੰਨਿਆਂ ਨੂੰ ਅੰਦਰ ਕਰ ਲਓਗੇ ਤੁਸੀਂ? ਕਿੰਨਿਆਂ ਨੂੰ ਕਰ ਲਓਗੇ ਤੁਸੀਂ ਅੰਦਰ? ਯਾਰ ਹੱਦ ਹੋ ਗਈ, ਕਰੋ ਚਲੋ ਅੰਦਰ ਕਰ ਲਓ, ਪੰਜਾਬ ਲੈ ਜਾਓ ਸਾਰਾ, ਤਾੜ ਦਿਓ ਅੰਦਰ। ਇਹ ਹਿਟਲਰ ਵਾਲਾ ਕੰਮ ਨਹੀਂ ਚੱਲਣਾ ਇੱਥੇ, ਬੰਦੇ ਵਾਲਾ ਕੰਮ ਕਰੋ। ਜਿਹੜੇ ਜਥੇਬੰਦੀਆਂ ਦੇ ਆਗੂ ਨੇ ਉਹ ਵੀ ਕਿਸੇ 'ਤੇ ਉਂਗਲ ਚੱਕਣ ਤੋਂ ਪਹਿਲਾਂ ਤਰੀਕੇ ਨਾਲ ਸੋਚ ਵਿਚਾਰ ਕੇ ਗੱਲ ਕਰਨ, ਪੂਰੇ ਤਰਕ ਦੇ ਨਾਲ। ਜੇ ਮੰਨ ਲਓ ਲੱਖੇ ਸਿਧਾਣੇ ਨੂੰ ਕਹੀ ਜਾਂਦੇ ਆ ਇਹ ਆਪਣਾ ਬੀਜੇਪੀ ਦੇ ਬੰਦੇ ਆ, ਇਹ ਵਿਕੇ ਹੋਏ ਆ, ਫਿਰ ਬੀਜੇਪੀ ਦਾ ਝੰਡਾ ਲਾਉਣਾ ਸੀ ਉਹਨਾਂ ਨੇ, ਉਹਨਾਂ ਨੂੰ ਕੀ ਲੋੜ ਸੀ ਸਿੱਖੀ ਦਾ ਝੰਡਾ ਲਾਉਣ ਦੀ ਉੱਥੇ ਜਾ ਕੇ? ਨਾਲੇ ਮੈਂ ਵਾਰ ਵਾਰ ਬੇਨਤੀ ਕਰਾਂ ਕਿ ਇਹ ਕੋਈ ਖਾਲਿਸਤਾਨੀ ਫਲੈਗ ਨਹੀਂ ਹੈਗਾ, ਖਾਲਿਸਤਾਨੀ ਫਲੈਗ ਨਹੀਂ ਹੈਗਾ, ਉਹ ਸਾਡੇ ਸਿੱਖ ਸਿਧਾਂਤਾਂ ਨੂੰ ਦਰਸਾਉਂਦਾ ਹੋਇਆ ਉੱਚ ਕੋਟੀ ਦਾ ਇਹ ਨਿਸ਼ਾਨ ਹੈ ਜਿਹੜਾ ਸਾਡੇ ਲਈ ਸਭ ਤੋਂ ਉੱਤਮ ਹੈ, ਸਾਡੇ ਲਈ ਸਭ ਤੋਂ ਵੱਡਾ ਆ। ਉਦੋਂ ਬਾਅਦ 'ਚ ਸਾਰਾ ਕੰਮ ਸ਼ੁਰੂ ਹੁੰਦਾ, ਔਰ ਕਿਸਾਨੀ ਦਾ ਝੰਡਾ ਲੱਗਾ ਆ ਅਤੇ ਸਾਡਾ ਖਾਲਸਾ ਨਿਸ਼ਾਨ ਲੱਗਾ, ਨਾ ਕਿ ਖਾਲਿਸਤਾਨੀ ਝੰਡਾ ਲੱਗਾ ਉੱਥੇ। ਜਿਹੜੇ ਵੀ ਉਸ ਝੰਡੇ ਨੂੰ ਖਾਲਿਸਤਾਨੀ ਕਹਿੰਦੇ ਆ, ਜਿਹੜੇ ਉਸ ਨਿਸ਼ਾਨ ਸਾਹਿਬ ਨੂੰ ਖਾਲਿਸਤਾਨੀ ਕਹਿੰਦੇ, ਮੈਂ ਉਹਨਾਂ ਦੇ ਮੂੰਹ 'ਤੇ ਥੁੱਕਦਾ ਕੁੱਤਿਆਂ ਬੰਦਿਆਂ ਦੇ, ਜਿਹਨਾਂ ਨੂੰ ਇਹ ਨਹੀਂ ਪਤਾ ਅੱਜ ਤੱਕ ਇੰਡੀਆ 'ਚ ਰਹਿ ਕੇ ਇੱਥੇ ਇਸ ਧਰਤੀ 'ਤੇ ਰਹਿ ਕੇ ਇੱਥੇ ਦਾ ਖਾ ਕੇ ਵੀ ਇਹ ਨਿਸ਼ਾਨ ਸਾਹਿਬ ਕਿੱਦਾਂ। ਦਿੱਲੀ ਦੇ ਵਿੱਚ ਕਿੰਨੇ ਗੁਰਦੁਆਰੇ, ਸਾਰਿਆਂ ਗੁਰਦੁਆਰਿਆਂ 'ਚ ਨਿਸ਼ਾਨ ਸਾਹਿਬ ਲੱਗੇ ਹੋਏ ਆ, ਇਹਦਾ ਮਤਲਬ ਤੁਸੀਂ ਗੁਰਦੁਆਰਿਆਂ 'ਚੋਂ ਵੀ ਲਵਾ ਦਿਓਗੇ? ਪੰਜਾਬ ਦੇ ਵਿੱਚ ਤੁਹਾਡੀ ਸਿੱਖ ਰੈਜੀਮੈਂਟ ਜਿਹੜੀ ਸਾਡੀ ਸਰਕਾਰ ਦੀ ਫੌਜ ਆ, ਉਹਨਾਂ ਦੇ ਵੀ ਲੱਗਿਆ ਹੁੰਦਾ ਝੰਡਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਉਹਨਾਂ ਦੇ ਉੱਥੇ ਹੁੰਦਾ, ਫਿਰ ਇਹਦਾ ਮਤਲਬ ਉਹ ਵੀ ਖਾਲਿਸਤਾਨੀ ਹੋ ਗਈ? ਥੋੜ੍ਹਾ ਜਿਹਾ ਦਿਮਾਗ 'ਤੇ ਹੱਥ ਮਾਰੋ। ਜਿਹੜੇ ਲੋਕ ਉਹਨਾਂ ਦੀਆਂ ਚੀਜ਼ਾਂ ਨੂੰ ਸੁਣ ਕੇ ਸਾਨੂੰ ਫੋਨ ਆਈ ਜਾਂਦੇ, ਸਾਨੂੰ ਤੋਂ ਤੁਸੀਂ ਠੀਕ ਆ, ਸਾਡੇ 'ਤੇ ਨਹੀਂ ਗੋਲੀ ਵੱਜ ਗਈ, ਗੋਲੀਆਂ ਇਹਨਾਂ ਨੇ ਮਾਰੀਆਂ ਕਿਉਂ? ਉਹਦਾ ਵੀ ਪਤਾ ਲੱਗੇ ਨਾ ਗੋਲੀਆਂ ਮਾਰੀਆਂ ਕਿਉਂ? ਜਦ ਪੀਸਫੁਲੀ ਆ ਰਿਹਾ ਤੁਸੀਂ ਬੈਰੀਕੇਡ ਕਿਉਂ ਲਾ ਰਹੇ ਹੋ ਮੂਹਰੇ? ਤੁਸੀਂ 20 ਬੈਰੀਕੇਡ ਲਾ ਰੋਕ ਰਹੇ ਹੋ, ਜਿਹੜਾ ਆਪ ਰੂਟ ਤੁਸੀਂ ਪਹਿਲਾਂ ਜਿਹੜਾ ਰੂਟ ਦਿੱਤਾ ਉਸ ਰੂਟ ਨੂੰ ਬੰਦ ਕਰਕੇ ਤੁਸੀਂ ਦੂਜੇ ਪਾਸੇ ਨੂੰ ਵਹਿਣ ਤੋਰਿਆ। ਜੇ ਐਡੀ ਤੁਹਾਡੇ 'ਚ ਹੈਗੀ ਆ, ਐਡੀ ਤੁਹਾਡੀ ਪੁਲਿਸ ਸੀਗੀ, ਫਿਰ ਇਹਨਾਂ ਨੇ ਰੋਕੇ ਕਿਉਂ ਨਹੀਂ? ਉੱਥੇ ਤਾਂ ਨਾਲ ਹੋ ਕੇ ਕੁਰਸੀਆਂ 'ਤੇ ਬੈਠੇ ਸੀ ਤੁਹਾਡੇ ਬੰਦੇ, ਤੁਹਾਡੀ ਸਰਕਾਰ ਦੇ ਨੁਮਾਇੰਦੇ ਕੁਰਸੀਆਂ 'ਤੇ ਬਹਿ ਕੇ ਦੇਖ ਰਹੇ ਸੀਗੇ ਸਾਰੇ ਕਿਸਾਨ। ਤੁਹਾਡੇ 'ਚ ਜ਼ਰੂਰਤ ਨਹੀਂ ਹੈਗੀ? ਤੁਸੀਂ ਉਹਨਾਂ ਨੂੰ ਮਿੰਤ ਕਰੋ, ਚਾਹੇ ਕੁਛ ਵੀ ਕਰੋ, ਬੰਦੇ ਵਾਲੇ ਕੰਮ ਕਰੋ। ਯਾਰ ਗੁੱਸਾ ਚੜਿਆ ਪਿਆ, ਗਾਲ ਗੁਲ ਨਿਕਲ ਜੂਗੀ ਮੂੰਹ 'ਚੋਂ, ਪਰ ਆਹ ਕੰਗੜਾ ਛੰਗੜਾ ਜਿਹੜੀ ਵੀ ਹੈਗੀ ਆ, ਇਹਨੂੰ ਕਹਜੇ ਸਿੱਧੀ ਹੋ ਕੇ ਆ, ਇੱਥੇ ਆ ਕੇ ਗੱਲ ਕਰ। ਪੰਜਾਬ ਉੱਥੇ ਹੀ ਆ, ਪੰਜਾਬ ਕਿਤੇ ਗਾਹਾਂ ਨਹੀਂ ਚੱਲਿਆ, ਇੱਥੇ ਹੀ ਆ ਪੰਜਾਬ। ਤੂੰ ਇੱਥੇ ਕੁੱਤੇ ਖੱਸੀ ਕਰਦੀ ਗਈ ਆ, ਇੱਥੋਂ ਹੀ ਪੰਜਾਬ ਦੇ ਵਿੱਚੋਂ ਗੋਹ ਖਾ ਕੇ ਤੂੰ ਚੱਲ ਗਈ ਇੱਥੋਂ, ਤਾਂ ਹੁਣ ਤੈਨੂੰ ਗੱਲਾਂ ਆਉਂਦੀਆਂ ਉੱਥੇ ਜਾ ਕੇ ਬਹਿ ਕੇ ਤੂੰ ਲਾਈਵ ਹੋ ਜਾਣੀ ਜਦੋਂ ਤੇਰਾ ਦਿਲ ਕਰਦਾ। ਹੱਦ ਹੋਈ ਪਈ ਆ ਯਾਰ, ਹੱਦ ਹੋਈ ਪਈ ਆ। ਕੈਸੀ ਕੈਸੀ ਇਹ ਕੈਸੀਆਂ ਗੇਮਾਂ ਖੇਡ ਰਹੇ ਹੋ ਬਾਈ? ਮਰੇ ਤਾਂ ਹੋਰ 6-7 ਮਹੀਨਿਆਂ ਨੂੰ, ਉਹ ਜਾਂਦੇ ਕਿਤੇ ਕਿਤੇ ਸੱਪ ਲੜ ਗਿਆ, ਕੁਛ ਹੋ ਗਿਆ, ਕਾਹੇ 'ਚ ਡੈਕੇ ਵੱਜ ਗਿਆ, ਕਾਹੇ 'ਚ ਗੱਡੀ ਵੱਜ ਗਈ, ਮਰ ਤੋਂ ਉੱਦਾਂ ਵੀ ਜਾਣਾ। ਜੇ ਕੌਮ ਦੇ ਕੰਮ 'ਚ ਕਿਤੇ ਮਰ ਜਾਂਗੇ ਤਾਂ ਫਿਰ ਕੋਈ ਉਹ ਨਹੀਂ ਹੋ ਚੱਲਿਆ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਮਰਨਾ ਤਾਂ ਇੱਕ ਦਿਨ ਹੈਗਾ ਹੀ ਆ, ਰੋਜ਼ ਰੋਜ਼ ਦੇ ਮਰਨ ਨਾਲੋਂ ਇੱਕ ਵਾਰੀ ਮਰੇ ਚੰਗੇ ਆ। ਇਹ ਗੱਲਾਂ ਮਾਰਦੀਆਂ ਪਤਾ ਨਹੀਂ ਕੀ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਤੁਸੀਂ ਕੀ ਲੈਣਾ। ਆਪਦੀਆਂ ਫਿਲਮਾਂ ਬਣਾਓ, ਆਪਦੀਆਂ ਫਿਲਮਾਂ ਬਣਾ ਕੇ ਆਪਦਾ ਕੰਮ ਕਰੋ। ਜਿਹੜੇ ਕੰਮ ਕਰਕੇ ਤੂੰ ਜਿੱਥੇ ਪਹੁੰਚੀ ਸਾਰੀ ਦੁਨੀਆ ਨੂੰ ਪਤਾ ਵਾ ਕੰਗਣਾ, ਤੂੰ ਕੀ ਕਰਕੇ ਪਹੁੰਚੀ ਆ ਅਤੇ ਕਿੱਦਾਂ ਕਿੱਦਾਂ ਪਹੁੰਚੀ ਆ, ਤੇ ਕਿਉਂ ਮੇਰਾ ਮੂੰਹ 'ਚ ਗੰਦ ਪਵਾਉਣੀ, ਕਿਉਂ ਪਵਾਉਣ ਦੀ ਆ, ਕਿਹੜੇ ਕੰਮੀ ਤੁਸੀਂ ਹੋਏ ਹੋਏ ਆ? ਕੋਈ ਬੰਦਿਆਂ ਵਾਲਾ ਕੰਮ ਕਰੋ, ਕੋਈ ਸਿਆਣੀ ਗੱਲ ਕਰੋ। ਸਿਆਣੀ ਗੱਲ ਨੂੰ ਲੋਕ ਕੱਲ੍ਹ ਨੂੰ ਕਿਤੇ ਤੁਹਾਨੂੰ ਯਾਦ ਕਰਨਗੇ, ਯਾਰ ਉਹਨੇ ਕੋਈ ਸਿਆਣੀ ਗੱਲ ਕੀਤੀ ਸੀ। ਇੱਦਾਂ ਹੀ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਹੋਣਾ ਵੇਲੇ ਜਿਹੜੇ ਬੰਦੇ ਚੰਗੇ ਸੀ ਉਹਨਾਂ 'ਤੇ ਦੂਸ਼ਣ ਲਾਏ ਜਾਂਦੇ ਸੀ, ਉਦੋਂ ਵੀ ਬਹੁਤ ਕੁਛ ਬਕਵਾਸ ਬਣੀਆਂ ਹੋਈਆਂ ਸੀਗੀਆਂ। ਕਦੀ ਇਹ ਸੰਤ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਦੱਸਦੇ ਆ, ਕਦੀ ਇਹ ਹਵਾਰੇ ਨੂੰ ਅੱਤਵਾਦੀ ਦੱਸਦੇ ਆ। ਅੱਤਵਾਦੀ ਤਾਂ ਫਿਰ ਗੌਰਮੈਂਟ ਨੇ, ਉਸ ਵੇਲੇ ਦੀ ਗੋਰਿਆਂ ਦੀ ਜਿਹੜੀ ਗੌਰਮੈਂਟ ਸੀ ਉਹਨਾਂ ਨੇ ਭਗਤ ਸਿੰਘ ਨੂੰ ਅੱਤਵਾਦੀ ਕਿਹਾ, ਕਰਤਾਰ ਸਿੰਘ ਸਰਾਭੇ ਨੂੰ ਅੱਤਵਾਦੀ ਕਿਹਾ। ਹੁਣ ਅਸੀਂ ਮੰਨਦੇ ਹੋ ਅੱਤਵਾਦੀ ਸੀ, ਅਸੀਂ ਉਹਨਾਂ ਨੂੰ ਸ਼ਹੀਦ ਮੰਨਦੇ ਹਾਂ, ਅਸੀਂ ਹੈਕ ਠੋਕ ਕੇ ਕਹਿੰਦੇ ਅਸੀਂ ਉਹਨਾਂ ਦੇ ਵਾਰਸ ਹਾਂ। ਮੈਨੂੰ ਨਹੀਂ ਸਮਝ ਲੱਗਦੀ ਬਾਈ ਤੁਹਾਡੇ ਲਈ ਕੋਈ ਕੁਛ ਹੋਵੇ। ਜੇ ਕਹਿੰਦੇ ਆ ਕਿ ਹਵਾਰੇ ਨੇ ਆਪ ਕੰਮ ਕੀਤਾ, ਉਹ ਜਿਹਦਾ ਕੰਮ ਕੀਤਾ, ਜਿਸ ਬੰਦੇ ਦਾ ਕੀਤਾ, ਉਹਨੇ ਕੀ ਕੀ ਕੀਤਾ ਤੁਹਾਨੂੰ ਪਤਾ?
ਬੇਅੰਤ ਸੋਹਣੇ ਕੀ ਕੀਤਾ ਤੁਹਾਨੂੰ ਪਤਾ, ਪੰਜਾਬ ਦੀ ਸਾਰੀ ਜਵਾਨੀ ਮਰਵਾਈ ਉਹਨੇ, ਉਹਨੇ ਜੋ ਕੁਛ ਕੀਤਾ ਉਹਦਾ ਜਿੱਦਾਂ ਦਾ ਉਹਨੇ ਬੀਜਿਆ ਉੱਦਾਂ ਦਾ ਵੱਢ ਲਿਆ। ਅੱਜ ਮੈਂ ਕੋਈ ਗਲਤੀ ਕਰੂੰ ਕੱਲ੍ਹ ਕੋਈ ਮੈਨੂੰ ਮਾਰ ਜੂ, ਜੇ ਮੈਂ ਕੋਈ ਗਲਤੀ ਨਹੀਂ ਕਰੂੰਗਾ ਮੈਨੂੰ ਵੀ ਨਹੀਂ ਕੋਈ ਮਾਰਦਾ, ਠੀਕ ਹੈ। ਜਿੱਦਾਂ ਦੀਆਂ ਗਲਤੀਆਂ ਕਰਦਾ ਉੱਦਾਂ ਦਾ ਉਹਨੂੰ ਭੁਗਤਣਾ ਪੈਂਦਾ। ਮੈਂ ਇਹ ਕਹਿੰਦਾ ਕਿ ਨਾ ਤਾਂ ਕਿਸੇ 'ਤੇ ਉਂਗਲ ਚੱਕੋ, ਚਾਹੇ ਉਹ ਜਥੇਬੰਦੀਆਂ ਹੋਣ, ਚਾਹੇ ਕੋਈ ਇਹ ਚੈਨਲ ਹੋਵੇ, ਚਾਹੇ ਕੋਈ ਪਾਰਟੀ ਵਾਲਾ ਹੋਵੇ, ਚਾਹੇ ਕਾਂਗਰਸ ਆਮ ਆਦਮੀ ਪਾਰਟੀ ਸਾਰੇ ਜਿਹੜੇ ਵੀ ਹੈਗੇ ਆ, ਚਾਹੇ ਉਹ ਹੋਵੇ ਅਕਾਲੀ ਪਾਰਟੀ, ਇਹਨਾਂ ਨੂੰ ਕਿਸੇ 'ਤੇ ਉਂਗਲ ਚੱਕਣ ਦਾ ਕੋਈ ਹੱਕ ਨਹੀਂ। ਬਿਨਾਂ ਗੱਲੋਂ ਆਪਣੀਆਂ ਰੋਟੀਆਂ ਨਾ ਸੇਕੋ, ਫਲਾਣੇ ਨੇ ਐਂ ਕਰਤਾ, ਧਮਕਣੇ ਨੇ ਐਂ ਕਰਤਾ, ਕਿਸੇ ਨੇ ਕੁਛ ਨਹੀਂ ਕੀਤਾ, ਬੜਾ ਸੋਹਣਾ ਸਾਰਾ ਕੁਛ ਰਿਹਾ। ਜੇ ਇੰਨਾ ਕੁਛ ਹੋਇਆ ਹੁੰਦਾ ਤਾਂ ਉੱਥੋਂ ਇਹ ਸੁੱਕੇ ਨਾ ਮੁੜ ਕੇ ਆਉਂਦੇ, ਠੀਕ ਆ। ਤੁਹਾਡੀਆਂ ਸਰਕਾਰਾਂ ਨੇ ਰਲ ਕੇ ਕਰਾਇਆ, ਤੁਹਾਡੀ ਮਿਲੀ ਭੁਗਤਣਾ ਹੋਇਆ, ਤੁਸੀਂ ਆਪ ਸ਼ਹਿ ਦੇ ਕੇ ਕਰਾਇਆ, ਕਿਉਂਕਿ ਤੁਹਾਨੂੰ ਪਿਛਲੇ 4-5 ਮਹੀਨਿਆਂ ਤੋਂ ਕੋਈ ਗੱਲ ਨਹੀਂ ਸੀ ਲੱਭ ਰਹੀ ਵੀ ਇਹਨਾਂ ਨੂੰ ਠੋਕੀਏ ਕਿਸ ਹਿਸਾਬ ਨਾਲ। ਹੁਣ ਤੁਹਾਨੂੰ ਗੱਲ ਲੱਭ ਪਈ ਆ, ਪਾਓ ਰੌਲਾ ਜੋ ਕਰਨਾ, ਇਸ ਸੰਘਰਸ਼ ਇਸੇ ਤਰ੍ਹਾਂ ਰਹੂਗਾ, ਇੱਦਾਂ ਹੀ ਰਹੂਗਾ। ਤੁਸੀਂ ਜੋ ਕਰਨਾ ਕਰ ਲਓ, ਅਸੀਂ ਜਿੰਨਾ ਚਿਰ ਜਿੱਤਦੇ ਨੇ ਉਨਾ ਚਿਰ ਵਾਪਸ ਨਹੀਂ ਮੁੜਦੇ। ਬਸ ਮੇਰੇ ਗਿਆ ਇੰਨੀਆਂ ਕਈ ਗੱਲਾਂ ਵਾ ਬਾਈ, ਇਹਨਾਂ ਦੀਆਂ ਅਫਵਾਹਾਂ ਤੋਂ ਬਚੋ, ਉਹਨਾਂ ਦੇ ਮੂੰਹ 'ਤੇ ਜਵਾਬ ਦਿਆ ਕਰੋ, ਉਹਨਾਂ ਗੱਲਾਂ ਦੇ ਉੱਤੇ ਥੁੱਕਿਆ ਕਰੋ, ਉਹਨਾਂ ਦੇ ਥੱਲੇ ਗਾਲਾਂ ਕੱਢਿਆ ਕਰੋ। ਉਹਨਾਂ ਨੂੰ ਉੱਦਾਂ ਵੀ ਤਾਂ ਸਾਡੇ ਮੂੰਹ 'ਚ ਗਾਲਾਂ ਹੀ ਹੁੰਦੀਆਂ, ਕੋਈ ਨਹੀਂ। ਸਾਡੀਆਂ ਭੈਣਾਂ ਤੋਂ ਮਾਫ਼ੀ, ਕਿਉਂਕਿ ਬਕਵਾਸ ਬਾਣੀ ਮੇਰੇ ਕੋਲ ਵੀ ਹੋ ਜਾਂਦੀ ਆ ਯਾਰ। ਅਸੀਂ ਇਨਸਾਨ ਆ, ਹਰ ਆਦਮੀ ਜਿਹੜਾ ਹੁੰਦਾ ਉਹਦੇ 'ਚ ਜੇ ਇੱਕ ਸ਼ਰੀਫ ਚਿਹਰਾ ਹੁੰਦਾ ਉਹਦੇ 'ਚ ਇੱਕ ਗੁੱਸੇ ਵਾਲਾ ਚਿਹਰਾ ਵੀ ਹੁੰਦਾ। ਤੋ ਮੈਂ ਬੇਨਤੀ ਕਰੂੰਗਾ, ਅਸੀਂ ਬਾਂਦਰ ਨਹੀਂ ਤੁਰੇ ਫਿਰਦੇ ਇੱਥੇ ਗੱਡੀਆਂ ਦੇ ਵਿੱਚ, ਅਸੀਂ ਸੀਟਾਂ ਕੱਢ ਕੇ ਵਿੱਚ ਸੁੱਤੇ ਫਿਰਦੇ ਹਾਂ, ਅਸੀਂ ਕਮਲੇ ਨਹੀਂ ਤੁਰੇ ਫਿਰਦੇ ਸਰਕਾਰ ਨੂੰ ਪੁੱਛਣ ਵਾਲਾ ਹੋਵੇ। ਸਾਡੇ ਘਰ ਹੈਗੇ ਆ, ਸਾਡੇ ਪਰਿਵਾਰ ਹੈਗੇ ਆ, ਸਾਨੂੰ ਰੋਟੀ ਪਾਣੀ ਚੰਗਾ ਮਿਲਦਾ ਆ ਘਰਾਂ ਦੇ ਵਿੱਚ। ਆ ਗੱਡੀਆਂ ਦੇ ਵਿੱਚ ਸਾਨੂੰ ਇੱਦਾਂ ਲੋੜ ਨਹੀਂ ਗੀ ਇੱਦਾਂ ਬੈੱਡ ਬਣਾ ਬਣਾ ਕੇ ਗੱਡੀਆਂ ਦੇ ਵਿੱਚ ਸੌਣ ਦੀ, ਗੱਡੀਆਂ ਦੇ ਵਿੱਚ ਰਾਤਾਂ ਕੱਟਣ ਦੀ ਸਾਨੂੰ ਕੋਈ ਲੋੜ ਨਹੀਂ, ਠੀਕ ਹੈ। ਤੁਸੀਂ ਸਾਨੂੰ ਦੁਖੀ ਇੰਨਾ ਕੀਤਾ, ਸਾਨੂੰ ਦੁਖੀ ਇੰਨਾ ਕੀਤਾ ਕਿ ਅਸੀਂ ਅੱਜ ਮਰਨ ਲਈ ਆ ਗਏ ਇੱਥੇ ਖੜ੍ਹੇ ਹੋ ਗਏ। ਸੋ ਮੈਂ ਇੰਨੀ ਕੁ ਬੇਨਤੀ ਕਰਕੇ ਮੈਂ ਅੱਗੇ ਲੈਂਦਾ, ਮੈਂ ਬੇਨਤੀ ਕਰਦਾ ਕਿ ਯਾਰ ਜਿਹੜੀਆਂ ਚੰਗੀਆਂ ਵੀਡੀਓ ਹੁੰਦੀਆਂ ਆਪਣੇ ਬੰਦਿਆਂ ਦੀਆਂ ਵੀਡੀਓ, ਮੇਰੀ ਵੀਡੀਓ ਇਕੱਲੇ ਦੀ ਨਹੀਂ, ਮੈਂ ਨਹੀਂ ਕਹਿੰਦਾ ਮੇਰੀਆਂ ਵੀਡੀਓ ਕੋਈ ਨਹੀਂ, ਜਦੋਂ ਮਾਲਕ ਨੇ ਦੇਣਾ ਉਦੋਂ ਦੇ ਹੀ ਦੇਣਾ, ਬਹੁਤ ਕੁਛ ਵੀਡੀਓ ਦਾ ਨਹੀਂ ਕੋਈ ਮਸਲਾ ਹੈਗਾ। ਤੁਸੀਂ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ, ਫੇਸਬੁੱਕ 'ਤੇ 1 ਸੈਕਿੰਡ ਲੱਗਦਾ ਸ਼ੇਅਰ ਕਰਨ ਨੂੰ, ਕਿੰਨੀ ਕੁ ਗੱਲ ਹੁੰਦੀ ਆ। ਤੁਸੀਂ ਯਾਰ ਸ਼ੇਅਰ ਨਹੀਂ ਕਰਦੇ, ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚਾਇਆ ਕਰੋ, ਆਪਦੇ ਬੰਦਿਆਂ ਦੀਆਂ ਗੱਲਾਂ ਲੋਕਾਂ ਤੱਕ ਪਹੁੰਚਾਓ, ਤਾਂ ਕਿ ਇਹ ਜਿਹੜਾ ਇਹਨਾਂ ਦੀਆਂ ਜਿਹੜੀਆਂ ਗੰਦੀਆਂ ਸਰਕਾਰਾਂ ਦੀਆਂ ਇਹ ਜਿਹੜੀਆਂ ਪਾਲਿਸੀਆਂ ਹੈਗੀਆਂ ਜੋ ਇਹ ਸਾਨੂੰ ਫੇਲ ਕਰਨਾ ਚਾਹੁੰਦੇ, ਇਹ ਪਿੱਛੇ ਹਟ ਸਕਣ, ਇਹਨਾਂ ਦੀਆਂ ਖਬਰਾਂ ਸਾਡੇ ਨਾਲ ਪਿੱਛੇ ਰਹਿਣ, ਇਹਨਾਂ ਦੀਆਂ ਖਬਰਾਂ 'ਤੇ ਵਿਊ ਜਾਂਦੇ ਤੁਹਾਡੇ, ਤੁਹਾਡੇ ਕੋਈ ਗੱਲ ਤੁਹਾਡੇ ਹੱਥ ਹੈ ਨਹੀਂ ਗੇ ਨਾਲ, ਜਿੰਨੇ ਜਾਣੇ ਤੁਸੀਂ ਦੇਖਦੇ ਤੁਹਾਡੇ ਵੀ ਹੱਥ ਰੱਬ ਨੇ ਦਿੱਤੇ ਹੋਏ ਆ। ਘਰਾਂ 'ਚ ਬਹਿ ਕੇ ਰਜਾਈਆਂ 'ਚ ਬਹਿ ਕੇ ਅੱਗ ਸੇਕਦੇ ਤੁਸੀਂ ਇੰਨਾ ਕੰਮ ਨਹੀਂ ਕਰ ਸਕਦੇ, ਹੱਦ ਹੋਈ ਪਈ ਆ ਯਾਰ। ਤੁਸੀਂ ਵੀ ਮੈਨੂੰ ਤਾਂ ਗੁੱਸਾ ਆਉਂਦਾ, ਤੁਹਾਡੇ 'ਤੇ ਵੀ ਗੁੱਸਾ ਆਉਂਦਾ ਵੀ ਤੁਸੀਂ ਕੀ ਕਰਦੇ ਆ, ਤੁਸੀਂ ਗੱਲ ਸੁਣਦੇ ਆ ਚੱਲ ਉਂਗਲ ਮਾਰੀ, ਗੱਲ ਸੁਣਦੇ ਚੱਲ ਉਂਗਲ ਮਾਰੀ, ਜੇ ਸ਼ੇਅਰ ਕਰੋਗੇ 4 ਲੋਕਾਂ ਤੱਕ ਗੱਲ ਜਾਊਗੀ। ਜਿਹੜੀ ਗੱਲ ਚੰਗੀ ਆ ਚੰਗੀ ਨੂੰ ਭੇਜੋ, ਮਾੜੀ ਗੱਲ ਦੇ ਉੱਤੇ ਰਿਪੋਰਟ ਕਰੋ, ਗਾਲਾਂ ਕੱਢੋ ਉਹਨੂੰ। ਸੋ ਇੰਨੀਆਂ ਬੇਨਤੀਆਂ ਨਾਲ ਆਗਿਆ ਲਓ, ਆਗਿਆ ਲੈਂਦਾ, ਮਾਫ਼ੀ ਵੀ ਚਾਹੁੰਦਾ ਵਾ ਜੇ ਕੋਈ ਕਿਸੇ ਦੀ ਸ਼ਾਨ ਦੇ ਖਿਲਾਫ਼ ਬੋਲਿਆ ਗਿਆ, ਪਰ ਬਾਈ ਸਮਝਾਉਣ ਦੀ ਲੋੜ ਹੈ ਜੇ ਸਮਝਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।